बुलेटिन की शुरुआत करेंगे इस वक्त की बड़ी खबर के साथ। आम आदमी पार्टी के एमएलए पर एक गंभीर आरोप लगा है। पार्टी के कार्यकर्ता राजू सचदेवा ने कृष्णानगर से आम आदमी पार्टी के विधायक एसके बग्गा पर गंभीर आरोप लगाए हैं। राजू सचदेवा ने कहा है कि एमसीडी चुनाव में टिकट के बदले विधायक एसके बग्गा ने उससे 2 लाख रुपए की रिश्वत मांगी है। राजू सचदेवा ने एक ऑडियो स्टिंग भी जारी किया है, जिसके बारे में सचदेवा ने दावा किया है कि ये स्टिंग उनके और विधायक एसके बग्गा के बीच की है, जिसमें पैसों को लेकर बातचीत की जा रही है। तो आम आदमी पार्टी कार्यकर्ता राजू सचदेवा ने आम आदमी पार्टी के कृष्णानगर से विधायक पर गंभीर आरोप लगाए हैं। एमसीडी चुनाव में पैसे मांगने का आरोप लगाया है, 2 लाख रुपए मांगने का आरोप लगाया है कृष्णानगर से आप विधायक एसके बग्गा पर। जो स्टिंग जारी किया है राजू सचदेवा ने, आइए सुनते हैं उस स्टिंग में क्या कुछ कहा गया है। साईराम बाबूजी। साईराम जी। हाँ बाबूजी। महाराज बहुत बिजी है से। अरे नहीं बाबूजी, कोई बिजी नहीं है बाबूजी। कल भी फोन कर रहे थे यार, कल भी दस्या भी नहीं कि मैं आ रहे हैं नहीं आ रहे हैं। अरे मैं चला गया सी, फिर लेट आया सी। और साडा संजयगा दोस्त ओदे फादर हूं ना, हॉस्पिटल एडमिट सी गए। अच्छा। हां उन्हें ट्रांसफर कराया कैलाश हॉस्पिटल। और बाबूजी बहुत बढ़िया जी, सुनाओ। बढ़िया बस, जो गुजरे सो बाबा। तो टाइम है मिलंदा कि नहीं? क्या कर बाबू जी? देखो टाइम है मिलंदा नहीं? नहीं टाइम ही टाइम है, वेले बंदे हैं, सानू केड़ा कोई टाइम है नहीं तोड़े को। नहीं नहीं बाबू वेले बंदे बाबू, सानू क्यों टाइम हैगा। नोट कर रहे हैं, कल परसों मेरे पर ज्यादा बिजी हो गया। नहीं नहीं बाबू जी बिजी कौन है, तुसी यार पेटी करे ना 1 लाख रुपया घट कराओ तो मैं करा देना बाबू जी, मेरे को जुगाड़ कोनी हो रहा, बेकार देखो कोई काम करने है। घट कर लो 10,000 और घट कर, मैं तो बोले ने लोकन और भी 10,000 घट कर लो। हैं 10,000 और घट कर लो, 10,000 तो तसल्ली हो जाए। मतलब लाख से 90,000 मर के फर्क रह गया। 80 कर लो, 80 कर लो, थानू थोड़ा जाए रहे, चलो रह तो होगी और की है। 80 कर लो कोई गल नहीं, पता की बाबू जी ना साली कमाई आ नहीं रही, खर्चे दगा के है ने। चैनमन जगह खर्च कराओ तो ठीक है भाई, ठीक है भाई, मजबूरी है करना है। कोई बात नहीं, कोई बात नहीं सर। नहीं सर तो बाबू जी तुसी और पता बच्चे हैं तुम्हारे, एमएलए साहब विधायक साहब इलाके के मालिक हो तुसी। अरे नहीं मैं इलाके मालिक तुसी जाएगा सर, अरे नहीं काम तो बहुत चढ़ना की धूल है बाबू जी। अरे कुछ नहीं आएगा महाराज। अरे नहीं बाबू सेवा करनी, अरे सेवा का गया बाबू साहब। नहीं सेवा का तो आप ही कर रहे हैं बाबू जी, मगर की करिए बाबू जी, टिक्का भुगतनिया बड़ी मुश्किल है। दा भी चल चल जाता, चल कोई गल नहीं, लाख दो लाख रुपए दी हूँ बाकी ना थोड़ी वो होंगी है। हाले 1.5 साल रुपया, 1.5 साल रुपया फिर ना क्या कह रहे हो? ਤੁਹਾਡਾ ਸਟੇਟਸ ਦੂਜੇ ਬੰਦੇ ਦਾ ਬਹੁਤ ਉੱਚਾ ਹੈਗਾ। ਨਹੀਂ ਬਾਊ ਜੀ ਆਮ ਬੰਦੇ ਦਾ ਸਟੇਟਸ ਹੈਗਾ ਤੁਹਾਡਾ, ਤੁਸੀਂ ਜਿਹੜੀ ਗੱਲ ਕਰ ਰਹੇ ਮੈਂ ਨਾ ਕਰੋ ਬਹਿ ਕੇ ਕਰੋ ਬਾਊ ਜੀ। ਪਤਾ ਕੀ ਹੈਗਾ, ਇਹ ਜਿਹੜੀ ਤੁਸੀਂ ਕਰਦੇ ਹੋ ਨਾ, ਮੈਂ ਤਾਂ ਕਹਿੰਦਾ ਵੀ ਅਸੀਂ ਕਰਨੇ ਆ। ਹਾਂ ਬਾਊ ਜੀ ਕਹਿੰਦੇ ਬੜੇ ਗਲਤ ਸ਼ੱਕ ਪੈਂਦੇ, ਮੈਂ ਤਾਂ ਕਹਿੰਦਾ ਜੀ ਮੇਰੇ ਦਿਮਾਗ 'ਚ ਕੁਛ ਨਹੀਂ ਹੈਗਾ, ਉਹ ਜਿਹੜੀ ਗੱਲ ਕਰੇ ਮੇਰੇ ਨਾਲ ਕਰੋ। ਨਹੀਂ ਤੁਸੀਂ ਉਹਨੂੰ ਪਿੱਛੇ ਕਹਿੰਦੇ ਪਏ ਨਾ ਬਾਈ, ਟਿਕਟ ਉਹਨੇ ਦੇਣੀ ਹੈ ਅਰਵਿੰਦ ਕੇਜਰੀਵਾਲ ਨੇ, ਤਾਂ ਮੇਰੇ ਵਿਧਾਇਕ ਦੇ ਸਾਈਨ ਜ਼ਰੂਰੀ ਹੈਗੇ ਨੇ। ਮੈਂ ਕੱਲੋਂ ਐਂ ਨਾ ਹੋਏ ਬਾਈ, ਆਪਾਂ ਬਾਈ ਨਾੜ ਜਾ ਗਈਏ। करो या ना करो तुहाडी मर्जी हैगी, की समझे अंडरस्टैंडिंग रखो थोड़ी जी। तुहाडा स्टेटस दूजा ना बहुत उच्चा हैगा, मैं तो कहंदा हैगा। नहीं स्टेटस तां बाऊ जी पता की मेरी गल सुनो, मैं हुण 2-2 लाख रुपए हुणे देवां लग जावां हर महीने, मैं तां स्टेटस मेरा डाउन हो जाएगा ना।
ਨਹੀਂ ਦੋ ਲੱਖ ਨੀ ਦਿਓ ਮੈਂ ਤਾਂ ਕਹਿੰਦੀ ਮੰਗ ਤੁਹਾਡੇ ਕੋਲ 2 ਲੱਖ ਨੀ ਮੰਗ ਰਿਹਾ ਹਾਂਜੀ ਹਾਂਜੀ ਮਤਲਬ ਕਹਿੰਦਾ ਹੈਗਾ ਸਟੇਟਸ ਥੋੜਾ ਦੂਜੇ ਲੋਕ ਨਾ ਉੱਚਾ ਹੈਗਾ ਕੱਚੀ ਗੱਲ ਨੀ ਕਰੀ ਕਿਸੇ ਨਾਲ ਮੈਂ ਤਾਂ ਕੱਚੀ ਗੱਲ ਕੀ ਹੁੰਦਾ ਪਤਾ ਕੀ ਹੁੰਦਾ ਉਹੀ ਲੋਕ ਤੁਹਾਨੂੰ ਤੰਗ ਕਰਨਗੇ ਬਾਅਦ ਮੈਂ ਦੱਸਾਂ ਤਾਂ ਕਹਿੰਦਾ ਹੈਗਾ ਉਹੀ ਲੋਕ ਫਿਰ ਬਾਅਦ ਤੰਗ ਕਰਦੇ ਨੇ ਸਾਨੂੰ ਜਿੱਥੇ ਅਸੀਂ ਕੱਚੀ ਗੱਲ ਕਰਦੇ ਨੇ ਮੈਂ ਤਾਂ ਕਹਿੰਦਾ ਹੈਗਾ ਅੰਡਰਸਟੈਂਡਿੰਗ ਹੋਣੀ ਚਾਹੀਦੀ ਆਪਣੇ ਬੰਦਾ ਗੱਲ ਕਰਦੇ ਮੈਂ ਤਾਂ ਗੱਲ ਕਰੋ ਤੁਸੀਂ ਮੈਂ ਸੁਝਾ ਸਕਦਾ ਤੁਹਾਨੂੰ ਕਹਿ ਰਿਹਾ ਮੈਂ ਤਾਂ ਕਹਿੰਦਾ ਹੈਗਾ ਮੈਂ ਤਾਂ ਉਹੀ ਆ ਨਾ ਰਾਸ਼ਟਰਪਤੀ ਕਿ ਤੁਸੀਂ ਪਿੱਛੇ ਆ ਗਏ ਨਾ ਮੈਨੂੰ ਬਾਈ ਇਹਦੇ ਵਿਧਾਇਕ ਦੇ ਜ਼ਰੂਰੀ ਨੇ ਮੈਂ ਤਾਂ ਬਹੁਤ ਹੀ ਨਾਰਾਜ਼ ਹੋ ਗਏ ਤੁਹਾਨੂੰ ਅਰਵਿੰਦ ਜੀ ਨੇ ਤਾਂ ਆਪ ਬਰੀ ਹੋਈ ਹੈ ਪਤਾ ਲੱਗਿਆ ਰਾਸ਼ਟਰਪਤੀ ਜੀ ਨੇ ਕਿਹਾ ਮੈਨੂੰ ਕੌਣ ਪੁੱਛਦਾ ਯਾਰ ਮੈਂ ਤਾਂ ਕਹਿੰਦਾ ਅਰੇ ਤੁਸੀਂ ਬਹੁਤ ਹੀ ਵਾਪਸ ਅਸੀਂ ਸੇਵਕ ਆ ਗਏ ਹਾਂ ਸਾਡੇ ਕੋਈ ਨੀ ਪੁੱਛਦਾ ਮਤਲਬ ਅਸੀਂ ਸੇਵਕ ਕਰ ਰਹੇ ਸੇਵਾ ਹੀ ਕਰ ਰਹੇ ਹਾਂ ਅਸੀਂ ਨਹੀਂ ਉਹ ਠੀਕ ਹੈ ਫਿਰ ਤੁਸੀਂ ਕਹਿ ਰਹੇ ਨਾ ਪਿੱਛੇ ਬਈ ਵਿਧਾਇਕ ਦੇ ਸਾਈਨ ਜ਼ਰੂਰੀ ਹੈ ਫਸਟ ਡੇ ਤੋਂ ਤੁਹਾਡੇ ਦਿਮਾਗ ਕੋਈ ਵਹਿਮ ਹੋਏਗਾ ਮਤਲਬ ਕੱਢ ਦੇਣਾ ਵਹਿਮ ਅੱਜ ਤੋਂ ਅਸੀਂ ਤੇ ਫਸਟ ਡੇ ਤੁਹਾਡੇ ਹੱਥੇ ਆ ਗਿਆ ਮਤਲਬ ਕਹਿੰਦਾ ਹੈਗਾ ਬਾਜੀ ਆਪੇ ਦੇ ਨਾਲ ਸਾਥ ਦਿੱਤਾ ਅਸੀਂ ਗੱਲ ਕੋਈ ਨਹੀਂ ਬਾਜੀ ਮੈਂ ਜਾਣਦਾ ਹੈ ਮੇਰਾ ਰੱਬ ਜਾਣਦਾ ਹੈ ਮੈਂ ਤਾਂ ਉਸ ਚੀਜ਼ ਦੀ ਗੱਲ ਸੁਣੋ ਕਹਿੰਦੇ ਫਿਰ ਬੰਦੇ ਉਸ ਬੰਦੇ ਦਾ ਕਮੀਨ ਬਣ ਹੈਗਾ ਮਤਲਬ ਕਹਿੰਦਾ ਦੇਖ ਉਸ ਬਾਅਦ ਨਾ ਕਰੇ ਇਹਦੇ ਦਿਮਾਗ ਤੋਂ ਕੱਢ ਦੇ ਤੁਸੀਂ ਬਿਲਕੁਲ ਯਾਰ ਤੁਸੀਂ ਮੈਨੂੰ ਇਲੈਕਸ਼ਨ ਤੋਂ ਬਾਅਦ ਕਹਿੰਦੇ ਆ ਰਾਜੂ ਵੇਖ ਮੈਂ ਤੇਰਾ ਕਰਜ਼ਾ ਕਿਵੇਂ ਲਾਸਾਂ ਮੈਂ ਤੇਰਾ ਇਹਸਾਨ ਕਿਵੇਂ ਤਾਰਸਾਂ ਮੈਂ ਕਿਹਾ ਬਾਪਾ ਇਹਸਾਨ ਤਾਰ ਤੋਂ ਬਿਨਾਂ ਮੇਰੀ ਟਿਕਟ ਕਟਵਾ ਲਿਆ ਸੀ ਇਸ ਲਈ ਸਾਨੂੰ ਦੇਵਣੇ ਪੁੱਛਣ ਬਰਾਜੇ ਕਰੀਏ ਬਰਾ ਟਿਕਟ ਕੋਈ ਰੋਕ ਨਹੀਂ ਸਕਦਾ 100% ਤੇਰੀ ਹੈਗੀ ਤੂੰ ਕੁਛ ਕਰ ਜਾਂ ਨਾ ਕਰ ਨਹੀਂ ਮੈਂ ਮੈਂ ਤਾਂ ਦੇਖੋ ਇੱਕ ਸਿੱਧਾ ਬੰਦਾ ਬਾਬਾ ਦੀ ਸੇਵਾ ਕਰਨ ਵਾਲਾ ਬੱਚਾ ਤੇ ਗੱਲ ਸੁਣੋ ਆਪਣੇ ਅੰਡਰਸਟੈਂਡਿੰਗ ਰੱਖੋ ਵੀ ਜੇ ਬੰਦਾ ਕਿਸੇ ਗੱਲ ਕਰਨ ਦੀ ਲੋੜ ਨਹੀਂ ਹੈਗੀ ਕੀ ਸਮਝਿਆ ਬੜੀ ਟੈਂਪਰੇਰੀ ਚੀਜ਼ ਹੈਗੀ ਹੈ ਨਹੀਂ ਕਦੀ ਕੰਮ ਰੁਕਣਾ ਕਦੀ ਕਿਸੇ ਦੇ ਮਾਫ਼ ਕਰਨਾ ਮਤਲਬ ਕਹਿੰਦਾ ਬਾਬਾ ਕੰਮ ਕਿਸੇ ਦੇ ਕੋਲ ਰੁਕਦੇ ਬਾਬਾ ਮੇਰੀ ਗੱਲ ਸੁਣ ਨਹੀਂ ਨਹੀਂ ਬਾਬੇ ਨੇ ਮੇਰੇ ਸਭ ਤੇ ਮਤਲਬ ਕਹਿੰਦਾ ਬਾਬਾ ਦੇਖ ਸੁਣੋ ਦੇਖੋ ਥੋੜੀ ਜਿਹੀ ਹੈਬਿਟ ਚੇਂਜ ਕਰੋ ਮੈਂ ਤੁਹਾਨੂੰ ਮਤਲਬ ਫੋਨ ਤੇ ਨਹੀਂ ਗੱਲ ਕਰਦਾ ਮਿਲੋ ਮੈਨੂੰ ਆਓ ਮੈਂ ਗੱਲ ਕਰਾਂਗਾ ਤੁਹਾਡੇ ਨਾਲ ਹਾਂਜੀ ਅਸੀਂ ਕਿਸੇ ਨੂੰ ਕਰਨਾ ਨੀ ਫੋਨ ਨਾ ਜੁੜ ਜਾ ਕੇ ਅਸੀਂ ਕੰਮ ਹੀ ਕਰਨਾ ਡਿਸੀਜਨ ਲੈ ਲਈ ਮੈਂ ਮਤਲਬ ਕਹਿੰਦਾ ਭਾਜੀ ਐਸਾ ਹੈ ਸੁਣ ਅਰਵਿੰਦ ਜੀ ਨੇ ਕਿਹਾ ਕਿ ਰਾਜੂ ਮੈਨੂੰ ਪਤਾ ਮੈਨੂੰ ਕੋਈ ਪਤਾ ਤੂੰ ਹੈ ਬੱਗਾ ਜੀ ਜਿਤਵਾ ਦੇ ਆਪਾਂ ਰੁਪਈਏ ਲਾਏ ਆਪਾਂ ਇਲੈਕਸ਼ਨ ਲੜਾਂਗੇ ਸਾਰੇ ਉੱਥੇ ਪਬਲਿਕ ਲਾਈ ਸਾਨੂੰ ਪਤਾ ਸਾਡੇ ਪਿੱਛੋਂ ਪਬਲਿਕ ਲਾਈ ਪਬਲਿਕ ਕਿਉਂ ਲਾਈ ਉਹਨਾਂ ਨੂੰ ਪਤਾ ਉਹਨਾਂ ਦਾ ਪੁੱਤਰ ਬਾਲ ਆ ਉਹਨਾਂ ਦਾ ਸੇਵਕ ਹੈਗਾ ਹਰ ਸਮਾਂ ਪਰ ਤਤਪਰ ਰਹਿੰਦੇ ਆ ਸਾਡੇ ਵਾਸਤੇ ਕਿਉਂ ਲਗਾਉਣਗੇ ਵੈਸੇ ਆਪਣੇ ਕੋਲ ਆਪਣੇ ਕੋਲ ਲਗਾਉਣਗੇ ਬਿਲਕੁਲ ਔਰ ਨੋਟ ਵੀ ਦੇਣਗੇ ਤੇ ਵੋਟ ਵੀ ਦੇਣਗੇ ਨੋਟ ਆਪਣੇ ਪੱਲੂ ਲਗਾਉਣਗੇ ਅਗਰ ਜਿਹੜੇ ਲਗਾਉਣ ਲੈ ਕੇ ਹੈਗੇ ਨੇ ਜਿਹਾ ਜਗ੍ਹਾ ਨੇ ਆਪਾਂ ਇਹ ਤਾਂ ਕੋਲ ਬਈ ਕਮਾਈਆਂ ਕਰਨੀਆਂ ਸਾਨੂੰ ਦੇਖੋ ਦਾਤਾ ਉਤਨਾ ਦੀ ਸਮਾਏ ਖੁਦ ਦੀ ਭੁੱਖਾ ਨਾ ਸੋ ਸਾਥ ਨਾਲ ਭੁੱਖਾ ਜਾਏ ਮੈਨੂੰ ਯਕੀਨ ਮੰਨਣਾ ਮੈਨੂੰ ਇਹੋ ਡਰ ਸੀ ਮੇਰੇ ਮਨ ਵਿੱਚ ਮੈਂ ਕਿਹਾ ਯਾਰ ਅਰਵਿੰਦ ਜੀ ਨੇ ਤਾਂ ਹਾਂ ਭਰੀ ਹੋਈ ਹੈ ਮੈਨੂੰ ਉਹ ਟਿਕਟ ਵਾਸਤੇ ਬੱਗਾ ਜੀ ਅਗਰ ਨਾਰਾਜ਼ ਹੋ ਗਏ ਇਹਨਾਂ ਹੋਏ ਕਿ ਬੜੀ ਟਿਕਟ ਕਟਵਾ ਦੇਵਾਂ ਅਰੇ ਨੇ ਕੀ ਬਾਤ ਕਰਦੇ ਹੋ ਬੰਦਾ ਹੈ ਕੌਣ ਮੈਂ ਦੱਸਦਾ ਕਹਿੰਦਾ ਮੈਂ ਇਹ ਕੰਮ ਕਰਾਂਗਾ ਬਾਈ ਮੇਰੀ ਜਿਹੜੀ ਮਨ ਗੱਲ ਆਈ ਮੈਂ ਤਾਂ ਤੁਹਾਨੂੰ ਸਪਸ਼ਟ ਦੱਸ ਰਿਹਾ ਵੇਖੋ ਬਾਪਾ ਮੇਰੀ ਗੱਲ ਸੁਣ ਲੇਕਿਨ ਉਹ ਵੀ ਦੱਸ ਦਿੱਤੀ ਤੇ ਅੱਗੋਂ ਤਾਂ ਮੈਂ ਮਤਲਬ ਮਿਲ ਕੇ ਗੱਲ ਕਰਾਂਗਾ ਤੁਹਾਡੇ ਨਾਲ ਮੈਂ ਤਾਂ ਮਨ ਰੱਖਦਾ ਕੋਈ ਗੱਲ ਕਿਸੇ ਮਨ ਹੈ ਤੁਸੀਂ ਕਿਸੇ ਟਾਈਮ ਦੇ ਰਹੇ ਤੁਸੀਂ ਜਿਸ ਟਾਈਮ ਆਦੇਸ਼ ਕਰੋ ਪਰ ਮੈਂ ਆਇਆ ਸਾ ਬਾਪਾ ਵੇਖ ਮੇਰੀ ਗੱਲ ਸੁਣ ਬਾਕੀ ਹਲਕਾ ਹੱਥ ਰੱਖ ਕੇ ਐਨ ਹੋ ਜੀ ਮੈਂ ਲੱਖ ਲੱਖ 2 ਲੱਖ ਮੈਂ ਆਇਆ ਹਾਂ ਖਾਣਾ ਖਾਣ ਲਗਾਉਣੇ ਆਇਆ ਮੈਂ ਹਾਂਜੀ ਹਾਂਜੀ ਟਾਈਮ ਮਿਲੇ ਫੋਨ ਕਰ ਦੇਣਾ ਮੈਂ ਠੀਕ ਹੈ ਬਾਪਾ ਜੀ ਦਿਮਾਗ ਤੋਂ ਐਸਾ ਵਹਿਮ ਕੱਢ ਦੇਣਾ ਯਾਰ ਕੋਈ ਦਿੱਕਤ ਨਹੀਂ ਹੈਗੀ इंटरेस्टिंग आप सुन रहे थे ये जारी किया है राजू सचदेवा ने जो आम आदमी पार्टी के कार्यकर्ता हैं जिसमें उन्होंने गंभीर आरोप लगाए हैं कि कृष्णानगर से विधायक एसके बग्गा ने एमसीडी में टिकट के बदले एमसीडी चुनाव में टिकट देने के बदले उससे पैसे की मांग की है। यहां एक छोटे से ब्रेक के लिए रुक रहे हैं। इस बड़ी खबर पर हम लगातार बने हुए हैं। इस पर खास मेहमान भी हमारे साथ जुड़ेंगे। एक छोटा सा ब्रेक।